وفي كل ساعات من ساعات الليل والنهار. وليهم وحافظهم وقائدهم وناصرهم ودليلهم وعينهم حتى تسكنوا أرزاق الطوان وتمتعوا فيها طويلا. يا ربا محمد وآل محمد أجل فرج آل محمد رب صل على محمد وآل محمد. نعرہ تکبیر اللہ اکبر پھر بھی نعرہ تکبیر اللہ اکبر نعرہ رسالت یا رسول اللہ پھر بھی نعرہ رسالت یا رسول اللہ نعرہ حیدری پھر بھی نعرہ حیدری اکی صلوات پڑھو بابا دے بلان کر ممبر حسین گواہ مجلس ہم دوسرا ہے براد حکم تمیلا آگے ہیں علامہ اجاز گسر صاحب میرا بھرا ہے ان میرے پاس توجہ کر دی ہے قصیدہ میں ہو سکتے ہے کہ اگو پڑھے ان کے بعد وین میں ہک کرنے ناراض نہیں تمنا میں نو کراں تیرا جڑا میں قصیدہ پڑھن لگا نا میرے پاس توجہ کرنی ہے جام پورا لیو این قصیدے اگر جڑا میں پڑھا تساں داد نہیں دیونی تے دعا ضرور کرنی ہے توجہ کرنی ہے پاک محمد عربی قصیدہ خیبر دے لالا میں دے داں بھی یہ کتنا مجمع بھئی بڑے سونے داد ہے سونا میں دو گھنٹے بیٹھا بڑے سونے انداز ہے سنے نے لیکن ایک قصیدہ جڑا ہی تو ایسا پیو پوترا ہے ایسا کوئی رعایت نہیں کرنی استاد شکر دیں کوئی رعایت نہیں بھئی محمد عربی میرا پاک محمد عربی اچھی جہی پہاڑی تے چڑھ کے مدینے والے پاسے منہ کر کے خیبر دے میدان جس انداز نال پاک محمد عربی نے اپنے بھیرا علی کو ساڈ مارے او ہوئے میرا قصیدہ ہے بسم اللہ ذوالفقار دعا قصیدہ شروع ہوئے آنکھ عربی ہونا خیبر چیا حسین گواہ ہے قصیدے میرے پڑھ دا رہی ہے لیکن حق بڑھ دے کہیں ذاکر کہیں دا اگر کلام پڑھے تا اوندہ او نا تا گھنے نا اور محنت ہوندی ہے مولا دی قصہ میں بڑے اوکھے تھی دے قصیدے لکھ دے ہیں اور توجہ کرنی ہے بھائی ذوالفقار علامہ اجاز شیر میں پڑھ لگا اچھی جائیں پہاڑی تے چڑھ کے پاک محمد عربی توجہ اچھے جائیں پہاڑی تے چڑھ کے پاک محمد عربی پاک محمد عربی مدینے والے پاس منہ کر کے دے وہ یا علی اج میں فوج اج کھڑ کے ایک وعدہ کیتا ہے پاک محمد عربی دے کدن چلہیویں دیوارے اخیری دیوارے ایک میں وعدہ کیتا ہے پاک محمد عربی اپنے بھرا علی دے پاس لے کے کیا دن ملا بچڑا فتدا میں وعدہ کیتا ہے
قسم اللہ کراں دلکار ارشاں دے بخت قسم اللہ کراں بسم اللہ کراں تواری زندگی دراز تواڈا سایہ ساڈے تے قائم ہوندا ہے جام پورا لے او تاجا منظور سین توجہ کرنی ہے جام پورا لے بھائی جات کو سر جام پورا لے شیر میں او پڑھن لگا جڑا میں کو زندگی تو زیادہ پیارا ہے وعدہ نبھا ونیہا وعدہ نبھا ونیہا پاک محمد عربی مدینہ میں پسے منہ کر کے جڑی دوجی گل کیتی ہے فرمان وہ یا علی اج چلی اج چلی ہوئی دیوار ہے میں فوج دکھا کے آخری دیوار ہے میں بیا وعدہ کیتے کیویں میرا بچڑا یار میرے پوچھ بسم اللہ کرا بزرگا شیر میں او پڑھن لگا بسم اللہ کرا میں دہدا بھائی جاسین بھائی ذوالفقار بھائی جام پور بھائی اے ریاست ہے ٹھیک ہے سرائے کی زبان ہے میں دہدا ادب کتنا سن دیے ہن توجہ پاک محمد عربی نے جڑا پھرا کو یاد کیتا ہے یا علی جلدی آ جناب کمبر ویت کرے دا ہے بزرگا بے ون لالا بے ون توجہ جناب ایک کمبا روایت کریں دے میرا مولا علیہ السلام مصلی عبادت تے بیٹھے بھرا نے یاد کیتا ہے یا علی جلدی آ کمبا روایت کریں دے میرا مولا علیہ السلام بیٹھے آدھے لبیک بردہ حاضر غلام حاضر نوکر حاضر جناب ایک کمبا دے کیا دے وہ مولا کنے نال گلاں پہ کر دے آوے میرا مولا علیہ السلام نے کہ کمبر جی لے کے منبر گھران یاد کیتا خیبر دے میدان جلدی کر ونج میری تلوار گھنا نہ لے میرا گھوڑا گھنا میں ونج لے خیبر دے میدان تے اج ہن توجہ علامہ اعجاز کوثر میں دیتا بھی ہن ادب کتنا سن دین عقیدے والے لوگ بولے سن جناب کمبر روایت کرے دا ہے میں تلوار گھنن دی خاطر ٹر پیاں پاکاں دے پاک دروازے تے آیا کونڈا ہلایا دستک دتی دروازہ کھل گیا کمبراں دے ساری زندگی حیران نہیں ہویا لیکن اج پاکاں دے پاک دروازے تے میں کمبر حیران ہو گیا کمبراں دے جڑا دروازہ کھلے اندروں پاکاں دی پاک دئی جناب فضا نے تلوار پیش کیتی پتا لگا ہے جو میں کمبر تلوار گھنن دی خاطر پیا نام فضا میں کو اے دسا تے کو کیویں پتا لگا ہے جو میں کمبر تلوار گھنن دی خاطر پیا نام جناب فضا دے کیا دے کمبر بھرا میں کو پہچان میں کو حسن تے حسین ما سدین تلوار گھن کے ٹریا توجہ تلوار گھن کے ٹریا میرے مولا علیہ السلام کو تلوار دیتی مولا گھوڑے تے سوار تھیا خیبر دا میدان پہنچا بھرا بھرا کو ملیا جے انج سمجھ نہ یو وی تا قران قران کو ملیا ہن توجہ میرا مولا علیہ السلام آئے اگو سامنے مرحبا ہے مرحبا دے جوان میرا نہیں نہ جاندا میرا نام مرحبے میرا نام مرحبے میرا نام مرحبے لیکن میں تیری دلیری تو صدقیاں روکتا گئیں کھڑتا گئیں جڑے پہلے ہن میں چھڑا ایو کو جادا میرا نام مرحبے لوگ دا بھجوے نیاں تو کھڑ گئے تے کو داد رینا تے کو داد رینا تے میرا نام مرحبے میرا نام مرحبے میرا مولا علیہ السلام دے کیا دے اپنی سنوائی آئی میری سن میرے سن میرے دیکھ میرا نام حیدارے آدھے میں نہیں لڑدا کیوں بے کو ماں آکھا جنہ نام حیدر ہووے ان دے نال تے جنگ نہیں لڑنی جام پورا لے ہو کافر ہا غیرت مند ہا کافر ہا ماں دا فرما بردار ہا بھئی میں نہیں لڑدا جو میں کو ماں آکھا جنہ نام حیدر ہووے نا ان دے نال جنگ نہیں لڑنی اے ترن پیائے کون مرحب
ਜਰਾ ਚੰਦ ਕਦਮਾਂ ਤੇ ਗਏ ਮੇਰਾ ਮੌਲਾ ਅਲੈਹ ਸਲਾਮ ਮਰਹਬ ਦੀ ਬਾਂਹ ਦੱਬ ਕੇ ਮੇਰਾ ਮੌਲਾ ਅਲੈਹ ਸਲਾਮ ਮਰਹਬ ਦੇ ਪਾਸੇ ਰੱਖ ਕੇ ਕਿਹਾ ਮੇਰਾ ਬੱਚੜਾ ਕਸੀਦਾ ਦੇਸੀ ਘਿਓ ਦਾ ਪੜਦਾ ਸਾਡੇ ਪੰਜ ਤਨ ਪਾਕ ਬਾਰਾਂ ਇਮਾਮ ਚੌਦਾਂ ਮਸੂਮ ਜਿਨ੍ਹਾਂ ਦਾ ਕੌਲ ਹਿੱਕੇ ਫਰਮਾਨ ਹਿੱਕੇ ਅਸੂਲ ਹਿੱਕੇ ਪੰਜ ਬਾਰਾਂ ਚੌਦਾਂ ਦੀ ਸਨਾ ਖਾਨੀ ਕਰਨੀ ਹੋਏ ਮੈਂ ਕਸੀਦਾ ਪੜਨ ਲੱਗਾ ਪੰਜ ਬਾਰਾਂ ਸਯਦ ਬਾਰਾਂ ਚੌਦਾਂ ਸਯਦ ਮੈਂ ਹਕੀਰ ਅਸਾਂ ਉਸਤਾਦ ਬਹਿਸ਼ਤੀ ਦੇ ਇਕੱਠਿਆ ਸੀ ਬਾਬੇ ਖਾਦਮ ਹੁਸੈਨ ਸ਼ਾਹ ਕਸੀਦਾ ਪੜਿਆ ਉਹਨਾਂ ਦੇ ਮੇਰੇ ਕੋਲ ਦੋ ਅਲਫਾਜ਼ ਯਾਦ ਹੈ ਬਈ ਯਾਦ ਹਾਂ ਉਹਨਾਂ ਦੇ ਮੈਂ ਕਸੀਦੇ ਦਾ ਤਰਜਮਾ ਕੀਤੇ ਬਾਬੇ ਰੂਪੇ ਪੜਦੇ ਆ ਜੋ ਸੈਯਦ ਨਾ ਹੋਂਦੇ ਜਗ ਤੇ ਤੇਰਾ ਨਾਮ ਕੋਈ ਨਾ ਲੈਂਦਾ ਜੇ ਸੱਚ ਪੁੱਛਦੇ ਅੱਜ ਮੈਂ ਤੂੰ ਤੇ ਕੋ ਰੱਬ ਛਡਵਾਇਆ ਸੈਦਾ ਨੇ ਬਾਬੇ ਖਾਦਮ ਹੁਸੈਨ ਸ਼ਾਹ ਚੱਕ ਠੱਤਿਆ ਲੈ ਕਸੀਦੇ ਦਾ ਮੈਂ ਤਰਜਮਾ ਕਰਨ ਲੱਗਾ ਉਹ ਪੰਜ ਬਾਰ ਸੈਯਦ ਮੇਰੇ ਨਸ਼ਰ ਨਹੀਂ ਤਸਰੀ ਵੀ ਨਹੀਂ ਕਰਨਾ ਚਾਹੁੰਦਾ ਸ਼ੇਰ ਪੜਨਾ ਚਾਹੁੰਦਾ ਮਾਹ ਦਾ ਨਿਕਾਹ ਕੋਈ
ਬਿਸਮਿਲਾ ਕਰਾਂ ਅੱਛਾ ਸ਼ੇਰ ਅਗਲਾ ਸ਼ੇਰ ਚਾਚਾ ਮੈਂ ਜ਼ਿੰਦਾਬਾਦ ਜ਼ਿੰਦਾਬਾਦ ਮੁਰਦਾਬਾਦ ਮੁਰਦਾਬਾਦ ਬੇਸ਼ੁਮਾਰ ਬੇਸ਼ੁਮਾਰ ਅੱਲਾਹੁਮਾ ਸੱਲ ਅਲਾ ਮੁਹੰਮਦ ਵਾ ਆਲ ਮੁਹੰਮਦ ਬਿਸਮਿਲਾ ਕਰਾਂ ਜੀ ਅੱਛਾ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਠੀਕ ਹੈ ਉਹ ਅੱਛਾ ਬਿਸਮਿਲਾ ਹਾਂ ਵੋ ਪੰਜ ਬਾਰ ਸੈਦ ਬਾਰ ਚੋੜ ਸੈਦ ਚਾਰ ਸੈਦ ਬੇ ਐਬ ਸੈਦ ਬਦਿਆ ਕੋ ਹਯਾ ਕੋਈ ਨੇ ਬੰਦਗੀ ਦਾ ਪਤਾ ਕੋਈ ਨੇ ਬਦਿਆ ਕੋ ਹਯਾ ਕੋਈ ਨੇ ਬੰਦਗੀ ਦਾ ਪਤਾ ਕੋਈ ਨੇ ਹਾਂ ਬਦਾ ਭੋਖ ਦਾ ਸੈਦਾ ਕੋ ਹਾਂ ਜਿੰਦੀ ਮਹਦਾ ਨਿਕਾਹ ਕੋਈ ਨੇ ਬਿਸਮਿਲਾ ਕਰਾਂ ਬਈ ਨਿਦਾਕਤ ਬਈ ਇਜਾਜ਼ ਹੁਸੈਨ ਜਿਹੜੀ ਵਜ੍ਹਾ ਤੂੰ ਜ਼ੁਲਫਕਾਰ ਬਿਰਾ ਮੈਂ ਕਸੀਦਾ ਲਿਖਿਆ ਇਹ ਹੁਣ ਸ਼ੇਰ ਏ ਜਿਹੜੀ ਵਜ੍ਹਾ ਤੂੰ ਮੈਂ ਕਸੀਦਾ ਲਿਖਿਆ ਹਜ਼ਾਰਾਂ ਸੁਣੀਆਂ ਜਾਮਪੁਰ ਵਾਲਿਓ ਹਜ਼ਾਰਾਂ ਸੁਣੀਆਂ ਜਿਨ੍ਹਾਂ ਦਾ ਧੀਆਂ ਸ਼ੀਆਂ ਦੇ ਘਰੇ ਚ ਇਵੇਂ ਨਾ ਹਜ਼ਾਰਾਂ ਸ਼ੀਆ ਹਨ ਜਿਨ੍ਹਾਂ ਦਾ ਧੀਆਂ ਬਈ ਸ਼ੇਰ ਅਲੀ ਜਿਨ੍ਹਾਂ ਦਾ ਧੀਆਂ ਸੂਟਿਆਂ ਦੇ ਘਰੇ ਚ ਬਿਸਮਿਲਾ ਕਰਾਂ ਹਜ਼ਾਰਾਂ ਸੁਣੀ ਜਿਨ੍ਹਾਂ ਦਾ ਧੀਆਂ ਸ਼ੀਆਂ ਦੇ ਘਰ ਵਿੱਚ ਹਜ਼ਾਰਾਂ ਸ਼ੀਆ ਜਿਨ੍ਹਾਂ ਦਾ ਧੀਆਂ ਸੁਨੀਆਂ ਦੇ ਘਰ ਵਿੱਚ ਮੇਰਾ ਇੱਕ ਚਾਚਾ ਹੈ ਉਹਦਾ ਨਾਂ ਹੈ ਮਨਜ਼ੂਰ ਖਾਨ ਚਾਚਾ ਮਨਜ਼ੂਰ ਹੁਸੈਨ ਖਾਨ ਬਈ ਜਾਤ ਉਹ ਆਖਿਆ ਬਾ ਫਲਾਣੀ ਜਾਤ ਤੇ ਫੌਤ ਕੀ ਥੀ ਗਈ ਅਰਬੀ ਜਨਾ ਦੇ ਤਜਲੂ ਹੁਣ ਤਵੱਜੋ ਜਿਹੜੀ ਵਜ੍ਹਾ ਤੂੰ ਮੈਂ ਮੌਲਾ ਗਵਾਇ ਕਸੀਦਾ ਲਿਖਿਆ ਚਾਚਾ ਵੀ ਤੁਰ ਪਿਆ ਮੈਂ ਹਕੀਰ ਚਾਚੇ ਦੇ ਇਕੱਠੇ ਮੈਂ ਪਿਓ ਹਾਂ ਚਾਚਾ ਉਹਦਾ ਆਖਿਆ ਮੰਨ ਕੇ ਮੈਂ ਤੁਰ ਗਿਆ ਹੁਣ ਮੈਂ ਉਹ ਇਲਾਕੇ ਦਾ ਨਾਂ ਨਹੀਂ ਗਿੰਦਾ ਜੋ ਲੋਕ ਮੇਰੇ ਕੋ ਫੋਨ ਕੀਤੇ ਅਰਬੀ ਕਸੀਦਾ ਤਾਂ ਪੜ੍ਹਦੇ ਚਲੋ ਇਲਾਕੇ ਦਾ ਨਾਂ ਤਾਂ ਨਾ ਗਿੰਦਾ ਮੈਂ ਕਿਹਾ ਠੀਕ ਹੈ ਚਾਚਾ ਮੇਰਾ ਤੇ ਮੈਂ ਅਸਾਂ ਤੁਰ ਪਿਆ ਜਨਾਜ਼ਾ ਆ ਗਏ ਤਵੱਜੋ ਜਨਾਜ਼ਾ ਆ ਗਏ ਜਨਾਜ਼ਾ ਗਏ ਪਲੀਜ ਦੁਆ ਤੇ ਹੱਥ ਦਰਾਜ ਕੀਤੇ ਸੇ ਹੱਥ ਉੱਥੇ ਹੀ ਰਹਿ ਗਏ ਨੇ ਜਨਾਜ਼ਾ ਹਾ ਵੀ ਕਹਿਣਾ ਇਹ ਮਿੰਬਰ ਹੈ ਹੁਸੈਨ ਗਵਾਹ ਹੈ ਠੀਕ ਹੈ ਮੇਰਾ ਵੀਰਾ ਹੈ ਅਲਾਮਾ ਇਜਾਜ਼ ਹੁਸੈਨ ਕੋਸਰ ਇਹ ਇਹ ਸਾਰਾ ਕੁਝ ਜਾਣਦੇ ਇਲਾਕਾ ਵੀ ਜਾਣਦੇ ਲੇਕਿਨ ਤੁਸਾਂ ਵੀ ਹੋ ਜਨਾਜ਼ਾ ਕਈ ਪੜ੍ਹੇ ਹੁਸੈਨ ਬਿਸਮਿਲਾ ਕਰਾਂ ਚਾਚਾ ਬਜ਼ੁਰਗ ਬਿਸਮਿਲਾ ਕਰਾਂ ਬਜ਼ੁਰਗਾ ਬਿਸਮਿਲਾ ਕਰਾਂ ਤੇਰਾ ਸਾਇਆ ਸਾਨੂੰ ਤੇ ਕਾਇਮ ਦਾਇਮ ਰਹੇ ਜਨਾਜ਼ਾ ਕੇ ਪੜ੍ਹੀ ਹੱਥ ਉਤੇ ਹੀ ਰਹਿ ਗਏ ਬਈ ਦੁਆ ਮੰਗੂ ਹੱਥ ਉਤੇ ਹੀ ਜਨਾਜ਼ਾ ਹਾ ਵੀ ਕੋਈ ਨਾ ਆ ਮੇਰਾ ਵੀਰ ਮੈਂ ਉਹਨਾਂ ਲੋਕਾਂ ਦੀ ਮਜਬੂਰੀ ਦੱਸਣਾ ਚਾਹਨਾ ਜੋ ਉਹਨਾਂ ਦੀ ਮਜਬੂਰੀ ਕਿਹੜੀ ਆਈ ਕਿਵੇਂ ਮੇਰਾ ਬੱਚਾ ਵਾ ਪੰਜ ਬਾਰ ਸੈਦ ਬਾਰ ਜੋਨ ਸੈਦ ਸਾਰ ਸੈਦ ਬੇ ਸੈਦ ਕੋਈ ਮੰਗਦਾ ਦੁਆ ਕੋਈ ਨਹੀਂ ਬਿਸਮਿਲਾ ਮੈਂ ਨੌਕਰ ਹਾਂ ਮੈਂ ਨੌਕਰ ਹਾਂ ਲੇਕਿਨ ਹਾਜੀ ਜ਼ਫਰ ਹੁਸੈਨ ਮੈਂ ਹੁਣ ਕਸੀਦੇ ਤਾਂ ਮੁੱਕਾ ਹੀ ਖਾਣਾ ਨਾ ਹੁਣ ਤੂੰ ਆ ਗਈ ਅੱਛਾ ਮੈਂ ਬਾਣੀ ਮੇਰੇ ਸਾਰੇ ਵੀਰਾ ਹਨ ਬਿਸਮਿਲਾ ਕਰਾਂ ਮੇਰਾ ਜੋ ਵੀਰਾ ਹੈ ਮੇਰਾ ਬਾਣੀ ਮੌਲਾ ਗਵਾਹ ਹੈ ਮੇਰਾ ਬਾਣੀ ਭਰਾ ਹੈ ਇਜਾਜ਼ ਹੁਸੈਨ ਉਹਦੇ ਅੱਗੋਂ ਉਹ ਵੀਰਾ ਹਨ
ਬਿਸਮਿਲਾ ਕਰਾਂ, ਅੱਲਾ ਕਰੇ ਇਹਨਾਂ ਬਿਰਾਵਾਂ ਦੀ ਦੋਸਤੀ ਸਲਾਮਤ ਰਹੇ। ਤਾਂ ਹੁਣ ਮੈਂ ਕਸੀਦਾ, ਚਲੋ ਮੈਂ ਪੜ੍ਹਦਾ, ਇੱਕ ਸਲਵਾਤ ਪੜ੍ਹੋ ਬਾਬਾ ਦੇ ਬੁਲਾਉਣ, ਇਹ ਨਹੀਂ ਸੋਚ, ਫਿਰ ਵੀ ਸਲਵਾਤ ਪੜ੍ਹੋ ਤੇ ਬਾਬਾ ਦੇ ਬੁਲਾਉਣ ਤੇ ਪੜ੍ਹੋ। ਮੈਂ ਕਸੀਦਾ ਲਿਖੇ, ਮੈਂ ਸਿਰਫ ਸੁਣੀ ਭਾਈ ਤੇ ਸਵਾਲ ਹੈ, ਮੈਂ ਜਿਹੜਾ ਕਸੀਦਾ ਲਿਖੇ ਨਾ, ਮੇਰੇ ਕੋ ਤਾਂ ਬੜਾ ਪਸੰਦ ਹੈ, ਕਿਉਂਕਿ ਮੈਂ ਅਦਬ ਦੀ ਧਰਤੀ ਹੈ, ਅਦਬ ਦਾ ਮੈਂ ਕਸੀਦਾ ਲਿਖੇ, ਮੈਂ ਦੇਖਦਾ ਵੀ ਅਦਬ ਕਿਤਨਾ ਸੁਣ ਦੇਵੇ। ਹੋਏ ਫਰਸ਼ਾਂ ਤੋਂ ਅਰਸ਼ਾਂ ਤਾਈਂ ਸਰਦਾਰੀ ਹੁਸੈਨ ਦੇ, ਜੰਨਤ ਡਿੱਠੀ ਨਹੀਂ ਯਕੀਨ ਹੈ ਜੋ ਨਬੀ ਫਰਮਾਏ, ਫਿਰਸ਼ਤੇ ਡਿੱਠੇ ਨਹੀਂ ਬੋਲੋ ਯਕੀਨ ਹੈ ਜੋ ਨਬੀ ਫਰਮਾਏ, ਕਬਰ ਦਾ ਅਜ਼ਾਬ ਡਿੱਠਾ ਨਹੀਂ ਬੋਲੋ ਯਕੀਨ ਹੈ ਨਬੀ ਫਰਮਾਏ। ਮੁਫਤੀ ਆਬਦ ਹੁਸੈਨ ਫਰਮੈਨ, ਜਿਹੜੀਆਂ ਚੀਜ਼ਾਂ ਨਬੀ ਛੁਪਾ ਛੁਪਾ ਤੇ ਦਿਸ਼ਨ, ਉਹ ਮੁਸਲਮਾਨਾਂ ਕੋ ਯਾਦ ਹਨ, ਜਿਨ੍ਹਾਂ ਕੋ ਮੋਹਰਾਂ ਤੇ ਚਾਹ ਚਾਹ ਤੇ ਖਿੜੇ ਸੋ ਭੁੱਲ ਗਏ। ਸਰਦਾਰੀ ਹੁਸੈਨ ਦੀ ਬਿਸਮਿਲ ਕਰਾਂ, ਸਰਦਾਰੀ ਹੁਸੈਨ ਦੀ ਮਾਸ਼ਰ ਦਾ ਮੈਦਾਨ ਲੱਗਣਾ, ਅੱਲਾ ਫਰਮੇਸੀ ਜਬਰੀਲ ਲਾਲਾ ਡਰੇ ਵਧਿਆ ਖੈਰ ਹੋਵੇ। ਅੱਛਾ ਬਿਸਮਿਲ ਕਰਾਂ ਆਪਣੇ ਜਿਹਾ ਜਿਹਾ ਕਰਾਚੀ ਜੀ ਨੁਕਸਾਨ ਥੇ, ਬਿਸਮਿਲ ਕਰਾਂ ਆਪਣਾ ਹਾਂ ਜਾਂ ਗੈਰ ਆਏ, ਚਲੋ ਇਹਦਾ ਹਾਂ ਹੁਣ ਠੀਕ ਹੈ, ਅੱਲਾ ਬਿਸਮਿਲ ਕਰਾਂ, ਬਿਸਮਿਲ ਕਰਾਂ ਜ਼ਿੰਦਗੀ ਦਰਾਜ, ਮੈਂ ਨੋ ਕਰਾਂ ਤੇਰਾ, ਬਿਸਮਿਲ ਕਰਾਂ ਜ਼ਿੰਦਗੀ ਦਰਾਜ, ਮਾਸ਼ਾ ਮੈਦਾਨ ਲੱਗਣਾ ਹੈ, ਅੱਲਾ ਫਰਮੇਸੀ ਜਬਰੀਲ ਜੀ ਰੱਬੇ ਜਲੀਲ, ਜਲਦੀ ਕਰ ਸੋਹਣੇ ਜੀ ਕੁਰਸੀ ਲਾ, ਕੁਰਸੀ ਲੱਗ ਪਏ ਸੀ, ਅੱਲਾ ਫਰਮੇਸੀ ਜਬਰੀਲ ਜੀ ਰੱਬੇ ਜਲੀਲ, ਮਾਸ਼ਾ ਦਾ ਮੈਦਾਨ ਲੱਗਾ ਹੋਇਆ ਹੈ, ਕੁਰਸੀ ਲੱਗ ਗਈ ਹੈ, ਖਾਲਕ ਮਾਲਕ ਕੁਰਸੀ ਲੱਗ ਗਈ ਹੈ, ਅੱਲਾ ਫਰਮੇਸੀ ਜਬਰੀਲ ਜੀ ਰੱਬੇ ਜਲੀਲ, ਈ ਕੁਰਸੀ ਤੇ ਮੇਰੇ ਹੁਸੈਨ ਕੋ ਬਿਲਾ, ਮੇਰਾ ਮੌਲਾ ਹੁਸੈਨ ਕੁਰਸੀ ਤੇ ਬਹਿਵੇ ਸੀ, ਮੇਰਾ ਮੌਲਾ ਹੁਸੈਨ ਕੁਰਸੀ ਤੇ ਬਹਿਵੇ ਸੀ, ਅੱਲਾ ਫਰਮੇਸੀ ਜਬਰੀਲ ਜੀ ਰੱਬੇ ਜਲੀਲ, ਮੇਰੇ ਨਬੀਆਂ ਕੋ ਛੱਡ ਸਾਰੇ ਨਬੀ ਹੋਵੇ ਸਨ ਇਕੱਠੇ, ਅੱਲਾ ਫਰਮੇਸੀ ਜਬਰੀਲ ਜੀ ਰੱਬੇ ਜਲੀਲ, ਹੁਣ ਮੇਰੇ ਨਬੀਆਂ ਕੋ ਮੈਂ ਖਾਲਕ ਦੀ ਤਰਫੋਂ ਇੱਕ ਪੈਗਾਮ ਦੇ ਹਾ, ਆਦਮੀ ਸਭ ਯੂਸਫ ਇੱਕ ਕਤਾਰ ਸਮੇਂ। ਮੈਂ ਹੈਰਾਨ ਹਾਂ ਬਈ, ਮੇਰੀ ਸੋਚ ਤੋਂ ਵੀ ਜ਼ਿਆਦਾ ਬੈਠੇ ਸੁਣ ਲਿਆ, ਦੁਆ ਮਿਲ ਗਈ, ਮੈਂ ਤੁਹਾਡਾ ਨੌਕਰ ਹਾਂ ਚਾਚਾ, ਹੁਣ ਮੈਂ ਜਿਹੜਾ ਸ਼ੇਰ ਪੜ੍ਹਨ ਲੱਗਾ ਨਾ, ਹਾਜੀ ਹਾਜੀ ਜ਼ਫਰ ਹੁਸੈਨ ਮੇਰੇ ਬਾਈ ਜ਼ੁਲਫਕਾਰ ਲਖਾਇਨ, ਇਹ ਸ਼ੇਰ ਨਹੀਂ ਬੋਲਣਾ ਆਜ਼ਾਦਾਰੀ ਹੁਸੈਨ ਦੀ, ਸਰਦਾਰੀ ਹੁਸੈਨ ਦੀ,
دیکھو صورت وارو واری حسین دی لکھا این یزید خود مٹ گن لیکن نام حسین اج تک زندہ زندہ رہ سی لکھا این آزاداری دے دشمن آزاداری تو تھیندی پئی اے دسنا چاہنا ایندے وارث کون ہیں ایندے بچاون والے کون ہیں آ میں تے کوئی دلیل دیواں کیویں میرا بچڑا ہا اس جہان تو آزاداری کبھی ہو میرا چھویں محمد فرمانے بک نبھاویں جہاں پورا دی اللہ سمجھیں بک نبھاویں ترہ نبھاویں نمک نال روٹی کھا گھنی میرا چھویں محمد فرمیندے میرے ڈاڑے حسین دی زواری ضرور کریں میرا چھویں محمد فرمیندے تاکہ تے کو جنت دا رستیاں دا پتہ لگ وے چیویں محمد فرمان پڑھا لگا کیویں میرا بچڑا ہا نمک لال روٹی کا محبت پڑ گیا ہوں میرے پاس توجہ کرنی ہے رل بن ترے قصیدے پڑھے میرے میں سی پڑھتا پیا چلو میں وین تھوڑے کرے سا میں میرے بعد میری سین دے دو میرے بھرا ہیں تے سونے ذاکر بھائی ذوالفقار بھائی جا حسین کوثر اچھا بھائی اتنا وچ بیٹھے حسین سننے بھرا کیونکہ میں دے اپنے بھی دو بھرا سنی ہیں امی بار حسین گواہ ہے بھائی جاز کو پتہ ہے سارے سنی سارے بھرا ہیں اج فیصلہ ایتھے مکنا ہے فیصلہ ایتھے مکنا ہے گلاں سچے ہوویں تے عربی نال بولنے گلاں کھریاں ہوویں تے بولنے ورنہ راہ جانے تے شاہ جانے میرے سنی بھائیاں اک نعت لکھی ائی او پڑھدا پیا سی میں بھرا دے حکم دی تمیل سائیں تو آڈے نوکر ہاں تیرا رجب پڑھے بھی ہاں تیرا رجب انشاءاللہ تعالی با شرط زندگی میں جیندا ہو سا تا پڑھ سا تے چاچا تو بھی اللہ کرے جیندا ہوویں ہاں میں تے کو گلیندا رہا تو میں کو گلیندا تو جیندا رہے میرے میں صدقے تھی ونا تو آڈا سایہ ساڈو تے قائم دہم رہے آزاد دار میرے امام حسین دے میرے مولا حسین دے آزاد دار جیندے رہن مولا دی قسم ہے میں آپ ہی آزاد دار ہاں میرے پاس توجہ کرنی ہے چاچا میں بھاویں بی بی دا ذاکر ہاں میری زندگی بھی تے کو لگے آزاد دار تو جیندے رہن
ਭਾਈ ਜ਼ਫਰ ਹਾਂਜੀ ਸਾਹਿਬ, ਇਹ ਜਿਹੜਾ ਮੈਂ ਜਿਹੜੀ ਨਾਤ ਲਿਖੀ ਹੈ ਨਾ, ਮੇਰੇ ਸੁਣੀ ਭਾਈਆਂ ਇੱਕ ਨਾਤ ਲਿਖੀ, ਹੁਣ ਮੇਰੇ ਕੋਲ ਥੋੜ੍ਹਾ ਜਿਹਾ ਸਹਾਰਾ ਦੇਵੀ। ਜਿਹੜੀ ਨਾਤ ਸੁਣੀ ਭਾਈਆਂ ਲਿਖੀ, ਇੱਕ ਸ਼ੇਰ ਮੈਂ ਉਹਦਾ ਪੜ੍ਹਦਾ। ਜਿਹੜੀ ਨਾਤ ਮੈਂ ਲਿਖੀ, ਮੇਰਾ ਸੁਣੀ ਭਾਈ ਘਰ ਬਹਿ ਕੇ ਤਨਹਾਈ 'ਚ ਬਹਿ ਕੇ ਸੋਚੇ ਜ਼ਰੂਰ ਵੀ ਬਹਾਵਲਪੁਰ ਆਇਆ ਜ਼ਵਾਰ ਅਰਬੀ ਅਤੇ ਪੜ੍ਹ ਗਿਆ ਨਾਤ, ਗੱਲਾਂ ਸੱਚੀਆਂ ਹੋਵੇ ਤਾਂ ਬੋਲਣੇ ਸੋਚੀ ਜ਼ਰੂਰ। ਭਾਈਆਂ ਜਿਹੜੀ ਨਾਤ ਲਿਖੀ, ਕੋਸ਼ਿਸ਼ ਪਿਆ ਕਰੇ ਨਾ ਬਾਈ, ਚਲੋ ਇੱਕ ਸ਼ੇਰ ਸੁਣਾਵਾਂ। ਭਾਈਆਂ ਲਿਖੇ ਹਲੀਮਾ ਮਤੇ ਚਲਾ ਹੱਥ ਕਹੀ ਦੁਸ਼ਮਣ ਦੇ ਮੁਹਤਾਜ ਨਾ ਹੋਣਾ। ਮਾਇਆ ਲਿਖੇ ਹਲੀਮਾ ਮਤੇ ਤੂੰ ਮਦਨੀ ਦਾ ਝੂਲਾ ਝੂਲੇ ਦੀ ਤਹੋਸੇ, ਭਾਈ ਆਖੇ ਤੂੰ ਮਦਨੀ ਦਾ ਝੂਲਾ ਝੂਲੇ ਦੀ ਤਹੋਸੇ, ਤੂੰ ਮਦਨੀ ਦਾ ਝੋਲਾ ਝੂਲੇ ਦੀ ਤਹੋਸੇ, ਤੂੰ ਮਦਨੀ ਦਾ ਝੋਲਾ ਝੂਲੇ ਦੀ ਤਹੋਸੇ, ਮੈਂ ਖੇ ਤੂੰ ਇਨਸਾਫ ਕਰਕੇ ਮੁਕਦੀ ਮੁਕਾਚਾ। ਤੂੰ ਮਦਨੀ ਦਾ ਝੂਲਾ ਝੂਲੇ ਦੀ ਤੋਸੇ, ਮੈਂ ਖੇ ਤੂੰ ਇਨਸਾਫ ਕਰਕੇ ਮੁਕਦੀ ਮੁਕਾਚਾ। ਇਮਾਮ ਜਮਾਨੀ ਮਾਣੇ ਮਸਜਿਦ ਨਬਵੀ ਸਹਾਬੀ ਤਾਂ ਵਿੱਚ ਹਨ, ਕੰਡ ਤੇ ਨਬੀ ਨੇ ਬਿਲਾਇਆ ਹਾ ਕੇ ਕੋ ਸ਼ੇਰ ਪੜ ਲਗਾ ਜਿਨਾ ਕੋ ਵੀ ਚੁੰਮਦੇ ਨਬੀ ਹਾ ਨਾ ਰਜਦਾ ਉਹ ਜਿਵੇਂ ਮਨਾਵੇ ਨਾ ਹਾ ਉਵੇਂ ਵੀ ਮੰਨਦਾ ਉਵੇਂ ਵੀ ਮੰਨਦਾ ਖੁਦਾ ਮੌਜੂਦ ਹਨ ਬਜ਼ੁਰਗੋ, ਇਸੇ ਸ਼ੇਰ 'ਚ ਸਾਡਾ ਫੈਸਲਾ ਹੋਣਾ ਹੈ ਮੇਰੇ ਸੁਨੀ ਭਾਈਆਂ ਦਾ ਤੇ ਸਾਡਾ ਇਸੇ ਸ਼ੇਰ 'ਚ ਗੁਲਫਕਾਰ ਭਾਈ ਫੈਸਲਾ ਥੀ ਵਣੇ ਭਾਈ ਇਜਾਜ਼, ਅਗਰ ਉਹ ਸੱਚਾਏ ਉਹ ਸੋਚੇ ਤਨਹਾਈ 'ਚ ਬਹਿ ਕੇ ਸੋਚੇ ਵੀ ਜ਼ਵਾਰ ਅਰਬੀ ਸ਼ੀਆਂ ਦਾ ਇੱਕ ਬਿਲਕੁਲ ਛੋਟਾ ਜਿਹਾ ਜ਼ਾਕਿਰ ਉਹ ਨਾਤ ਪੜ ਗਿਆ, ਗੱਲਾਂ ਸੱਚੀਆਂ ਹੋਵੇ ਤਾਂ ਬੋਲਣੇ ਪਰ ਨਾ ਰਾਹ ਸੋਚੇ ਜ਼ਰੂਰ ਮੇਰਾ ਸੁਨੀ ਵੀਰਾ। ਹਾਂਜੀ ਬਹਿ ਵਾਂ ਇਹੋ ਸ਼ੇਰ ਸੁਣੀ ਵਾਂ ਵੀ ਭਾਵੇਂ ਨਾ ਸੁਣੀ, ਅੱਛਾ ਚਲੋ ਠੀਕ ਹੈ, ਲੇਕਿਨ ਤੁਸਾਂ ਨਹੀਂ ਮੇਰੇ ਵਾਸਤੇ ਸਾਰੇ ਹਾਜ਼ੀ ਬੈਠੇ ਵੇ, ਹੁਣ ਤਵੱਜੋ ਸਾਰਾ ਫੈਸਲਾ ਪਿਆ ਥੀਂਦੇ, ਹੁਣ ਫੈਸਲੇ ਊਂ ਨਹੀਂ ਭੱਜਣਾ ਮੈਂ ਨਹੀਂ ਭੱਜਣਾ। ਕੰਨ ਤੇ ਨਬੀ ਨੇ ਬਿਲਾਇਆ ਹੱਕੇ ਕੋ ਮਸਜਿਦ ਨਬੀ ਸਾਹਾਬੀ ਤਾਂ ਵਿੱਚ ਕੰਨ ਤੇ ਨਬੀ ਨੇ ਬਿਲਾਇਆ ਹੱਕੇ ਕੋ, ਹੁਣ ਤਵੱਜੋ ਫੈਸਲਾ ਪਿਆ ਮੁੱਕਦੇ। ਸਾਡੇ ਸੁਨੀ ਬਿਰਾ ਦੇ ਦੋ ਨਬੀ ਦਾ ਧੀਆਂ ਚਾਰ,
ਮਿੰਬਰ ਹੁਸੈਨ ਗਵਾਏ ਸਾਡਾ ਕੋਈ ਇਤਰਾਜ਼ ਨਹੀਂ। ਜਾਮਪੁਰਾ ਲਿਓ ਚਾਰ ਮੰਨੇ ਸਾਰਾ ਇਤਰਾਜ਼ ਨਹੀਂ, ਪੰਜ ਮੰਨੇ ਸਾਰਾ ਇਤਰਾਜ਼ ਨਹੀਂ। ਆ ਤੇ ਦਲੀਲ ਦੇਣਾ ਚਾਹੁੰਦਾ, ਉਹ ਸ਼ੇਰ ਨਹੀਂ ਬੋਲਣਾ, ਮਸਜਿਦ ਨਬਵੀ ਸਾਹਾਬੀ ਤਾਂ ਵਿੱਚ ਚੰਦ ਕਣ ਤੇ ਨਬੀ ਨੇ ਬਿਲਾਇਆ ਕਿ ਕੋ ਚਾਰ ਮੰਨ ਸਾਰਾ ਇਤਰਾਜ਼ ਨਹੀਂ, ਪੰਜ ਮੰਨ ਸਾਰਾ ਇਤਰਾਜ਼ ਨਹੀਂ। ਆ ਮੈਂ ਤੇ ਦਲੀਲ ਦੇਣਾ ਚਾਹੁੰਦਾ, ਹਦੀਸ ਵੀ ਆਦੀ ਏ ਜੀ। ਬਿਸਮਿਲਾ ਕਰਾਂ, ਬਿਸਮਿਲਾ ਕਰਾਂ ਚਾਚਾ, ਮੌਲਾ ਦੀ ਕਸਮ ਮੇਰੇ ਜ਼ਹਿਨ ਚ ਕਹਿਣਾ ਹੈ, ਜੋ ਮੈਂ ਇਹ ਵਹਿਣ ਪੜਸਾਂ ਜਾਂ ਨਾ ਪੜਸਾਂ, ਇਹ ਬਸ ਚੋਰਾਂ ਦੀ ਮਿਹਰਬਾਨੀ ਹੈ, ਮੈਂ ਪੜ੍ਹ ਛੁੜੀ। ਲੇਕਿਨ ਮੇਰਾ ਵੀਰ ਮਸਾਹਿਬ ਦਾ ਸ਼ੇਰ ਹੈ, ਮੈਂ ਮਰਨੇ, ਮੈਂ ਕਬਰ ਚ ਵੰਗਣੇ। ਬਿਸਮਿਲਾ ਕਰਾਂ ਚਾਚਾ, ਮੈਂ ਤੇਰਾ ਜਵਾਬ ਪਿਆ ਦੇਣਾ ਚਾਚਾ। ਬਿਸਮਿਲਾ, ਕੋਈ ਨਹੀਂ ਨਹੀਂ ਉਹਦਾ ਜਜ਼ਬਾ ਹੈ। ਹੁਣ ਤਵੱਜੋ, ਸਾਡਾ ਫੈਸਲਾ ਮੁੱਕਦਾ ਪਿਆ। ਸੁਣੀ ਫਿਰਾ, ਮਿੰਬਰ ਹੁਸੈਨ ਗਵਾਏ, ਤੂੰ ਚਾਰ ਮੰਨ ਸਾਡਾ ਇਤਰਾਜ਼ ਨਹੀਂ। ਮੈਂ ਮਸਾਹਿਬ ਦਾ ਸ਼ੇਰ ਪੜ੍ਹਨ ਲੱਗਾ, ਹੋ ਸਕਦਾ ਇਸ ਸ਼ੇਰ 'ਚ ਮੈਂ ਛੋੜ ਲਵਾਂ। ਤੂੰ ਚਾਰ ਮੰਨ ਸਾਡਾ ਇਤਰਾਜ਼ ਨਹੀਂ, ਤੂੰ ਪੰਜ ਮੰਨ ਸਾਡਾ ਇਤਰਾਜ਼ ਨਹੀਂ। ਸਾਡੇ ਉੱਤੇ ਸਵਾਲ ਤਾਂ ਕਰਿਆ ਬਈ ਸ਼ੀਆ ਮੂਮੇ ਨੀ ਵੇ, ਤੁਸਾਂ ਮਜਲਸਾਂ ਕਰੇਂ ਦੇ ਵੇ, ਹਿੱਕ ਮੰਨੇ ਦੇ ਵੇ, ਵੱਧ ਕਿਉਂ ਰੋਂਦੇ ਵੇ? ਆ ਮੈਂ ਤੇ ਕੋ ਆਪਣਾ ਦਰਦ ਦੱਸੇ ਨਾ, ਤੂੰ ਚਾਰ ਮੰਨ ਸਾਡਾ ਇਤਰਾਜ਼ ਨਹੀਂ, ਅਸਾਂ ਰੋਂਦੇ ਕਿਉਂ ਐ? ਇੱਕ ਅਧੀ ਨਬੀ ਦੀ ਆਈ ਘਰ ਵਨ ਮਰਿਓ ਤੇਰੇ ਪੁੱਤਰਾਂ ਦੇ ਕੋਲ ਗਿਆ, ਸੋਨੇ ਦੇ ਸਪੀਲੇ ਹਨ, ਸੋਨੇ ਦੇ ਰੋਜ਼ੇ ਮੌਲਾ ਤੇਰੇ ਕੋਲ ਆਇਆ, ਯਾ ਅਲੀ ਤੇਰੇ ਸੋਨੇ ਦੇ ਰੋਜ਼ੇ, ਸੋਨੇ ਦੇ ਦਰਵਾਜ਼ੇ। ਮੈਂ ਗੁਜਰਾਤ ਚੋਂ ਆਇਆ, ਪਾਕਿਸਤਾਨ ਚੋਂ ਆਇਆ, ਯਾ ਅਲੀ ਮੇਰਾ ਇੱਕੋ ਸਵਾਲ ਹੈ, ਕਦੇ ਉਹਦਾ ਹੀ ਪਤਾ ਕੀਤੇ ਜਿਹੜੀ ਧੁੱਪ ਤੇ ਸੁੱਤੀ ਹੀ
ایکو وین میں پڑھنے. اچھا میں تیرا نو کر دو. ہاں آدن سیا رونن نہ روا درد روینن ایل اکبر دا قاتل انعام ترس دا پے ایل اکبر دی ماں چپ کر کے دے دے کر اللہ جو بے پرواہ ہوئے اکبر دا قاتل او دربار دے وچ قاسم ایڈا امیر ہے 13 سال دی زندگی دے وچ اپنے ہتھاں دے نال کھانا کدا نہ کھادا ماں لکم اتروڑ تروڑ کے دے ویا جناب قاسم کھانا کھاویا اوندا قاتل ہے ادے انعام دے انعام دتا ہے انعام زمین تے سٹیا ہے ادے انعام تھوڑا ہے کم ڈھیرے یزید دے تو اپنا کارنامہ نسا جناب قاسم دا قاتل اے ظالم دے کیا دے میں بخت علی دے وانا دا لٹیے چاچا معافی منگے بھائی جان کوشش پہ کرے نا مطلب ایک وین بھائی ہاں جا ایک وین تے ہوں اوندا قاتل آیا ہے جن مان تے میری سینی وطن چھوڑیا سمجھ گئے نا غازی عباس دا قاتل آیا ہے یزید نے بہت سارا ایک انعام دیتا ہے بھائی جان بہت سارا انعام دیتا ہے یہاں کہ میں سنی ہے تے کربلا دے میدان عباس کو گھوڑے دی زین تو لہائے حکیم من تو فیل کو کس اے گن انعام ای انعام زمین تے سٹ چھوڑے یزید دے میں تے کوئی انعام تا وہ لیتا ہے تے زمین تے کیوں سٹے یا کہ میں کو دو انعام دے ہائے ہائے
ਇਹ ਜ਼ਾਲਮ ਆਖੇ ਮੇਰੇ ਕੋ ਰੂਹ ਇਨਾਮ ਦੇ। ਹੁਣ ਤਵੱਜੋ ਕਰਨੀ ਜਦ ਆਖੇ ਤਾ ਮੇਰੇ ਕੋ ਰੂਹ ਇਨਾਮ ਦੇ। ਯਜ਼ੀਦ ਅਲੇ ਤੂੰ ਆਪਣਾ ਕਾਰਨਾਮਾ ਦੱਸਾ, ਮਾਰਾ ਤਾਂ ਸਿਰ ਉਤੇ ਗਾਜ਼ੀ ਕੂਏ ਤੇ ਤੂੰ ਦੂਜਾ ਇਨਾਮ ਕਿਉਂ ਮੰਗਣਾ ਚਾਹਵੇਂ ਯਜ਼ੀਦ ਦੇ ਪਾਸੇ? ਜਨਾਬ ਅਬਾਸ ਤੇ ਕਾਤਲਾ ਦੇ ਹਿੱਕ ਮੈਂ ਗਾਜ਼ੀ ਤਾਂ ਨਹੀਂ ਮਾਰਾ, ਇਹਦੇ ਵਜ੍ਹਾ ਤਾਂ ਰਸਾ ਵੀ ਆ, ਇਨਾਮ ਕਿਉਂ ਮੰਗਦਾ ਹੈ ਇਹ ਜ਼ਾਲਮ? ਯਜ਼ੀਦ ਦੇ ਪਾਸੇ ਦੇਖ ਕੇ ਕਿਆ ਆਦ ਮੇਰਾ ਬਚੜਾ ਲਤਵੀ ਹੁਸੈਨ ਗਵਾਹ ਹੈ ਮੇਰੀ ਸਹਿਣ ਮਸੂਮਾ ਚੁੱਪ ਕਰਕੇ ਦੇਖਦੀ ਖੜੀ ਹੈ। ਯਜ਼ੀਦ ਅਲੇ ਤੂੰ ਇਹ ਤਾਂ ਦੱਸਾ, ਮੈਂ ਤਾਂ ਸੁਣਿਆ ਬਈ ਇਨਾਮ ਤਾਂ ਬਹੁਤ ਕੀਤਾ ਹੈ, ਬੀਆ ਤੇ ਕੋਈ ਇਨਾਮ ਦੇਣਾ? ਮੈਂ ਤਾਂ ਸੁਣਿਆ ਹੁਸੈਨ ਤਾਂ ਹੂੰ ਵੇਲੇ ਦਾ ਮਰ ਗਿਆ, ਆ ਜਰਾ ਅਕਬਰ ਦੀ ਲਾਸ਼ ਚਾਉਣ ਗਿਆ। ਤੂੰ ਦੱਸਾ ਜਦੋਂ ਤੂੰ ਗਿਆ ਹਾਵੇਂ ਹੁਸੈਨ ਦੀ ਕਿਹੜੀ ਹਾਲਤ ਹੈ? ਸਿਮਰ ਜਿਹੜਾ ਸੰਗ ਦੇ ਲਾ ਜਿਹੜਾ ਜ਼ਾਲਮਾ ਮਸੂਮਾ ਤੋਂ ਦਿਖਾਇਆ ਸਿਮਰ ਰੋ ਪੀ ਹੈ ਯਜ਼ੀਦ ਦੇ ਪਾਸੇ ਦੇਖ ਕੇ ਕਿਆ ਮੇਰਾ ਬਚੜਾ?